ਆਪਣੀ ਨੌਕਰੀ ਦਾ ਆਗਾਜ਼ ਰਸੂਲ ਪਾਕ ਦੀ ਹਦੀਸ ਤੋਂ ਕਰਨਾ ਚਾਹੁੰਦਾ। ਨਬੀਆਂ ਦੇ ਸਰਦਾਰ ਨਬੀ ਫਰਮਾਉਂਦੇ ਅਲ ਹੁਸੈਨ ਮਿੰਨੀ ਵਾ ਅਨਾ ਮਿਨ ਅਲ ਹੁਸੈਨ, ਹੁਸੈਨ ਮੇਰੇ ਚੋਂ ਹੈ ਔਰ ਮੈਂ ਹੁਸੈਨ ਚੋਂ ਹਾਂ। ਰੁਬਾਈ ਹਾਜ਼ਰ ਖਿਦਮਤ ਔਰ ਲਿਖਦਾ ਦੁਨੀਆ ਮੇਂ ਬਹਿਰੇ ਗਮ ਕਾ ਕਿਨਾਰਾ ਹੁਸੈਨ ਹੈ, ਮਿਹਰਬਾਨੀ ਦੁਨੀਆ ਮੇਂ ਬਹਿਰੇ ਗਮ ਕਾ ਕਿਨਾਰਾ ਹੁਸੈਨ ਹੈ, ਉਜੜੇ ਹੋਏ ਦਿਲੋਂ ਕਾ ਸਹਾਰਾ ਹੁਸੈਨ ਹੈ। ਦੁਨੀਆ ਮੇਂ ਬਹਿਰੇ ਗਮ ਕਾ ਕਿਨਾਰਾ ਹੁਸੈਨ ਹੈ, ਉਜੜੇ ਹੋਏ ਦਿਲੋਂ ਕਾ ਸਹਾਰਾ ਹੁਸੈਨ ਹੈ। ਮਕਸਦ ਸਮਝ ਮੇਂ ਆ ਗਿਆ ਹਦੀਸ ਮਿਨਲ ਹੁਸੈਨ, ਗੋਇਆ ਰਸੂਲ ਸਾਰੇ ਕਾ ਸਾਰਾ ਹੁਸੈਨ। اشرف الانبیاء والمرسلین جی سلام ਕਸੀਦੇ ਹੁੰਦੇ ਸਰੈਕੀ ਵਿੱਚ, ਪੰਜਾਬੀ ਵਿੱਚ, ਉਰਦੂ ਵਿੱਚ। ਅੱਜ ਦਿਲ ਚਾਹੁੰਦਾ ਹੈ ਮੌਲਾ ਦਾ ਕਸੀਦਾ ਅਰਬੀ ਸੁਣੋ। ਅਸਲਾਤੁ ਵਸਲਾਮ ਅਲਾ ਅਖੀਹੀ ਵਜ਼ੀਰਹੀ ਵਾਰਿਸੇ ਇਲਮਹੀ। ਨਹੀਂ ਲੁਤਫ ਲਿਆ ਨਬੀ ਦੇ ਇਲਮ ਦਾ ਵਾਰਿਸ, علم الاولين والاخرين اسد الله الغالب غالب لا كل غالب امام المشارق والمغارب علي امير المؤمنين نعرہ حیدری یا علی اخن علی صدا آباد نے آکھو تو ایک مصرع اور سنوا چھو انشاء اللہ ਮੌਲਾ ਦੀ ਸ਼ਾਨ ਦੇ ਅਰਬੀ ਕਸੀਦੇ ਦਾ ਇੱਕ ਮਿਸਰਾ ਹੋਰ ਪੜ੍ਹ ਸੁਣਾ। ਅਲਜ਼ੀ ਹੁਵਾ ਜ਼ੀਨਤੁਲ ਮਸਜਿਦ ਵਲ ਮਿੰਬਰ, ਜਿਨ੍ਹਾਂ ਨੂੰ ਲੁਤਫ ਆ ਰਿਹਾ ਉਹ ਬੰਦੇ ਬੁਲੇਂਦੇ ਨੇ। ਸਾਕੀ ਅਲ ਹਾਊਜ਼ ਵਲ ਕੌਸਰ ਵਾਲਿਦ ਸ਼ਬੀਰ ਵ ਸ਼ਬਰ ਕਾਤਲ ਮਰਹਬੇ ਵਲ ਅੰਤਰ جہاد المنافقین ویا صوب الدین مولا امیر المومنین درود صلوات اچھی آواز دل چاہتا ہے جو ایک فقیر سید دا کلام دعائی مسدس او تو سنوا چھونا سائیں جعفر الزمان شاہ سائیں جمن شاہ نے جنہاں نے پانچ کتابیں مسائب دیاں مجالس المنتظرین او سید دا لکھے ہویا دعائی مسدس پر سنوں او فرمینے آئین یا رب وسے جہان تے وہاں دل بر حسین فقیر سید اہدہ مسلط بہ دیش علا عزدار حسین دے وسد رہے ਭਾਵੇਂ ਕੋਈ ਹੈ ਜਿਹੜਾ ਹੁਸੈਨ ਨੂੰ ਰੋਂਦਾ ਹੈ ਸ਼ਾਲਾ ਕਹੀਂ ਗਮ ਵਿੱਚ ਨਾ ਰੋਵੇ। ਯਾ ਰੱਬ ਵਸੇ ਜਹਾਨ ਤੇ ਦਿਲ ਬਰ ਹੁਸੈਨ ਦਾ, ਦਿਲ ਬਰ ਹੁਸੈਨ ਦਾ ਔਖਾ ਲੱਥਾ ਹਜ਼ੀਨ ਤੂੰ ਅਕਬਰ ਹੁਸੈਨ, ਜਿਹਨੇ ਹਾਏ ਕੀਤੀ ਹੈ ਜਿਹਨੇ ਰੁਣੇ
ਉਹਨਾਂ ਨੂੰ ਪਤਾ ਹੈ ਜਿਤਨਾ ਸੋਹਣਾ ਉਤਨਾ ਔਖਾ ਲੱਥ ਹੈ। ਹੁਣ ਸੁਣਦੇ ਪਏ ਅਲਾਮਾ ਸਾਹਿਬ ਤੋਂ ਫਰਮਾਉਂਦੇ ਹਨ ਜਿਤਨਾ ਔਖਾ ਲੱਥ ਹੈ ਉਤਨਾ ਪਿਓ ਔਖਾ ਟੁਰ ਕੇ ਆਇਆ। ਮੈਂ ਕੁਰਬਾਨ ਮੈਂ ਨੌਕਰ ਆ ਜੀ ਮੈਂ ਲੱਖ ਰੁਪਣਾ ਮਰਨ ਦੀ ਮੌਸਮ ਆਈ ਔਖਾ ਲੱਥਾ ਹਜ਼ੀਨ ਤੂੰ ਅਖਬਾਰ ਹੁਸੈਨ ਦੁਸ਼ਮਣ ਦੇ ਪੁੱਤਰ ਮਰ ਵੰਗੇ ਬੰਦੇ ਉਸ ਨੂੰ ਪਰਚਾਉਣ ਲੱਗੇ ਮੈਨੇ ਇਹ ਤਾਂ ਹੁਸੈਨ ਦਾ ਸੋਹਣਾ ਪੁੱਤਰ ਅਕਬਰ ਜਿਤਨੇ ਮਜਲਿਸ ਵਿੱਚ ਮੇਰੇ ਸੁਣੀ ਫਿਰਾ ਬੈਠੇ ਹੋ ਇਸ ਗੱਲ ਦਾ ਇਨਸਾਫ ਮੈਂ ਤੁਹਾਥੋਂ ਮੰਗਦਾ ਹਰ ਕੈਦ ਦੀ ਲਾਸ਼ ਹਰ ਕੈਦ ਦੀ ਲਾਸ਼ ਜਦ ਤੇ ਸੁਹੈਨ ਰਿਸ਼ਤੇਦਾਰ ਰੋਂਦੇ ਤਾਈ ਵਧਿਆ ਭੈਣੀ ਨਰਜ ਕੇ ਰੁਣੀਆਂ ਮੁਕੱਦਰ ਹੁਸੈਨ ਹੁਸੈਨ ਉਹ ਗਰੀਬ ਨੇ ਜਿਸ ਨੂੰ ਭੈਣਾਂ ਨਹੀਂ ਰੋ ਸਕੀਆਂ ਇੰਨੀ ਹੱਥ ਬਣਦਾ ਮੁਕਾਮ ਦਾ ਮੌਲਾ ਤੁਮ ਅਬ ਕਿਆ ਬਾਤ ਬੈਠੇ ਨੇ ਸੁਣਨ ਦੀ ਜਿਹੜੀਆਂ ਨੀ ਐਡੇ ਜਵਾਬ ਭੈਣ ਮਿਲਣ ਆਈਏ ਜਿਹੜੀ ਆਦੀ ਆਈ ਕੁਝ ਤਾਂ ਦੱਸਿਆ ਮੁੰਦਰੀ ਗਏ ਲਹਾਈਏ ਕਿਆ ਬਾਤ ਥੋੜੇ ਹੋ ਪਰ ਹੋ ਮੁਖਲਿਸ ਇਹ ਬਜ਼ੁਰਗ ਬੈਠੇ ਹੋ ਦਿਲ ਚਾਹੁੰਦਾ ਹੈ ਬੰਨ ਸੁਣਾਵਾ ਭਾਈ ਜਾ ਹਰ ਕਹੇ ਦਿਲਾਸ਼ ਜਗ ਤੇ ਸੁਹੈਨ ਰਿਸ਼ਤਾ ਦਾ ਭੈਣੀ ਵੀ ਰਜ ਨਾ ਰੁਣੀਆਂ ਮੁਕੱਦਰ ਹੁਸੈਨ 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 ਉਹ ਮਜ਼ਲੂਮ ਹੀ ਨੇ ਜਿਸ ਨੂੰ ਨਾ ਧੀਆਂ ਰੁਣੀਆਂ ਨਾ ਭੈਣਾਂ ਰੁਣੀਆਂ ਕਿਆ ਬਾਤ ਮੈਂ ਨੌਕਰ ਹਾਂ ਬਾਬਾ ਮੈਂ ਲੱਖ ਕਰੀ ਪੜਾ ਹਰ ਕੈ ਦਿਲਾਸ਼ ਜਗ ਤੇ ਸੁਹੈਨ ਰਿਸ਼ਤਾ ਦਾ ਭੈਣੇ ਵੀ ਰਜ ਨਾ ਰੁਣੀਆਂ ਮੁਕੱਦਰ ਹੁਸੈਨ ਹੁਸੈਨ ਇੱਕ ਬੰਦ ਸੁਣਵਾਉਣਾ ਚਾਹੁੰਦਾ ਭੈਣ ਆਈਏ ਭਾਈ ਜਾਨ ਭਰਾ ਦੀ ਲਾਸ਼ਟ ਇਨ ਤੇ ਜਿਹੜਾ ਵਹਿਣ ਕੀਤਾ ਬੀਬੀਆ ਦੀ ਹੁਸੈਨ ਫਿਰਾ ਮੈਂ ਆ ਲਿਆ ਹਾਂ ਤੇ ਮੇਰਾ ਪਰਦਾ ਜਗ ਮਸ਼ਹੂਰ ਨਾਲ ਅੰਦੋਈ ਰੋਲ ਦਿੱਤੋਈ ਇਹ ਸੰਗਤ ਦਾ ਨਹੀਂ ਦੱਸ ਆਏ ਤਾਂ ਕੱਠੇ ਆਸੇ ਹੁਣ ਸ਼ਾਮ ਕੱਲੀ ਪਈ ਮੈਂ ਅਗਲੀ ਸਤਰ ਬੜੀ ਔਖੀ ਨਿਆਜ਼ ਹੁਸੈਨ ਭੈਣ ਭਰਾ ਨੂੰ ਜਿਹੜਾ ਹਾਲ ਸੁਣਾਏ ਬੀਬੀਆ ਦੀ ਨਾਮ ਮਹਮਲ ਸ਼ਾਮ ਜ਼ਰੂਰ ਸਾਰੀ ਸੰਗਤ ਵਿੱਚੋਂ ਇੱਕ ਆਦਤ ਬਚਿਆ ਹੈ ਜਿਹੜਾ ਤੌਪ ਦੇ ਵਿੱਚ ਮਚ ਨਾ ਮਹਮਲ ਹੈ ਨਾ ਬੁਰਕਾ ਮੈਂ ਵੰਜਣਾ ਸ਼ਾਮ ਸ਼ਾਮ ਜ਼ਰੂਰ ਸਾਰੀ ਸੰਗਤ ਵਿੱਚੋਂ ਇੱਕ ਆਪ
ਦੇ ਬੱਚੀਏ ਜਿਹੜਾ ਤਾਪ ਲੈਣੇ ਚ ਮਜ਼ਬੂਰ ਬੈਠੇ ਠਹਿਰ ਠਹਿਰ ਰੋਂਦੇ ਸਾਰੇ ਬੈਠੇ ਹੋ ਬਹਿਣ ਚ ਸਵਾਲ ਕੀਤੇ ਵਿਰਾ ਹੀ ਕੋਈ ਜਵਾਬ ਦਿੱਤਾ ਹੈ ਜਵਾਨੀ ਕਾ ਜਮਾਨੇ ਭੇਣ ਨਾਲ ਨਾਰਾਜ਼ ਹੈ ਸੈਯਦਾ ਦਹਿਤਾ ਹੈ ਜੇ ਭੇਣ ਤੇ ਭਰਾ ਨਾਰਾਜ਼ ਨਹੀਂ ਥੋੜੀ ਜਿਹੀ ਰਿੰਝ ਗਈ ਬੀਬੀ ਆਦੀ ਇਹ ਕਹਿਦੀਆਂ ਤੇ ਤਰ੍ਹਾਂ ਕੋਈ ਨਹੀਂ ਹੋ ਕਿਹੜੀ ਰਿੰਗੀ ਇਹ ਪੁੱਠ ਹੋਇਆ ਵਿਰਾ ਕਹਿੰਦਾ ਭੈਣ ਤੋਂ ਮੁਖਾਤਬ ਹੋ ਕੇ ਆਦਾ ਤੂੰ ਰਿਸ਼ਤੇਦਾਰ ਕਰੀਬੀ ਹੱਥੇ ਤੇ ਰੰਜ ਲੱਗਦਾ ਜ਼ੋਰ ਸਵਾਇਆ ਮੇਰਾ ਅਕਬਰ ਮੋਇਆ ਅੱਲਾ ਦੀ ਜਾਈ ਮੈਂ ਤੂੰ ਕਹੀਂ ਨਹੀਂ ਆਪ ਕਿਆ ਬਾਤ ਹੈ ਕਿਆ ਬਾਤ ਹੈ ਭਾਈ ਤੁਹਾਨੂੰ ਸੁਣੰਗ ਜਿਹੜੇ ਰੋਂਦੇ ਬੈਠੇ ਹੋ ਇਸ ਤੋਂ ਅਗਲੀ ਸ਼ਕਰ ਬਹੁ ਗੁਰਮਤ ਆਲੀ ਮੇਰਾ ਅਕਬਰ ਮੋਇਆ ਅੰਮਾ ਦੀ ਜਾਈ ਮੈਂ ਤੂੰ ਕਹੀਂ ਨਹੀਂ ਆਪ ਕਿਆ ਬਾਤ ਹੈ ਯਾਰ ਹੁਸੈਨ ਕਾਲ ਜੋਹਰ ਮੇਰੇ ਦਾਰੀਆਂ ਰਾਹ ਦੇ ਧਾਰੀ ਵਾਸਤੇ ਦਿਲ ਦਿਲ ਸਧਰਾਇਆ ਪਈ ਹਰ ਕਲਾਸ਼ ਦੇ ਵਾਰਿਸ ਆਇਆ ਮੇਰਾ ਵਾਰਿਸ ਕੋਈ ਬਾਬਾ ਮੈਂ ਲੱਖ ਨਹੀਂ ਪੜਾ ਕਾਲ ਲੋਹਰ ਮੇਲੇ ਦਾਰੀਆਂ ਰਾਜੇ ਦਾਈ ਵਾਸਤੇ ਦਿਲ ਲੇਕਿਨ ਮਿੰਨਤ ਲਾ ਮੈਨੂੰ ਮੌਕਾ ਦੇ ਜੋ ਮੈਂ ਦੱਸਾਂ ਮਜ਼ਬੂਰ ਕਿਤਨੀ ਹੈ ਸਹੀਦਾ ਦੇ ਭਰਾ ਮਰ ਮੰਜਨ ਭੈਣਾਂ ਨੂੰ ਭਰਾ ਦੀ ਮੌਤ ਕਿਹੜੀ ਮਜ਼ਬੂਰੀ ਹੋ ਬੀਬੀ ਆਦੀ ਹੈ ਜੇ ਪੁੱਛਣਾ ਹੈ ਤਾਂ ਤੇਰੀ ਮੌਤ ਤੋਂ ਵੱਧ ਮਜ਼ਬੂਰ ਹੈ ਸਹੀਦਾ ਦੇ ਮਜ਼ਬੂਰੀ ਦੇ ਨਿਆਜ਼ੇ ਹੁਸੈਨ ਮੈਂ ਤੇ ਦੀ ਮਜ਼ਬੂਰੀ ਦੱਸਾਂ ਕਹਿਦਣ ਭੇਣ ਕੁੱਠੇ ਵਿਰਾਦ ਮੁਖਾਤਬ ਹੋ ਗਿਆ ਦੀ ਅੱਬਾਸ ਦਾ ਕਾਤਲ ਤੇਰ ਖੜਵਾ ਜਾ ਆ ਮੇਰਾ ਬਾਹਰ ਮੌਲਾ ਇਹਨਾਂ ਦਾ ਪੁਰਸ ਕਬੂਲ ਫਰਮਾ ਰੋ ਗਿਆ ਦੀ ਮਜਬੂਰੀ ਸੁਣ ਅੱਬਾਸ ਦਾ ਕਾਤਲ ਮਾਰੇ ਮੈਨੂੰ ਵੇਖਿਆ ਤੇਰਾ ਕਿਨ ਵੀ ਸਾਹਮਣੇ ਹਾਵੋ ਪਰ ਵਿਆਦਾ ਮੈਂ ਥੋਤਨ ਜ਼ੀਆ ਪੁੱਛਦਾ ਜਿਹੜੇ ਥੀਆਂ ਨੇ ਬੈਠੇ ਰਾਜ ਹੁਸੈਨ ਤੇਰਾ ਕਿਨ ਵੀ ਸਾਹਮਣੇ ਹਾਵੋ ਪਰ ਵਿਆਦਾ ਮੈਂ ਥੋਤਨ ਜ਼ੀਆ ਪੁੱਛਦਾ ਕੁਰਬਾਨ
اکبر دا قاتل لیلا دے سامنے